ਮੋਟਰਾਂ ਚੱਲਦੀਆਂ ਸੀ, ਗਾਚੇ ਸੀ, ਮੱਕੀਆਂ ਸੀ, ਮੂੰਗੀਆਂ ਸੀ, ਸਾਰਾ ਕੁਝ ਸੀ। ਸਾਡਾ ਮਹਾ ਸਟਾਰਟ ਦੀਆਂ ਤਾਰਾਂ ਸਟਾਰਟਰਾਂ ਨਹੀਂ ਖੋਲਣ ਦਿੱਤੇ, ਇੰਨੀ ਤੇਜ਼ ਸਪੀਡ ਨਾਲ ਪਾਣੀ ਆਇਆ। ਨਹਿਰ ਚ ਵੀ ਨਹੀਂ ਆਉਂਦਾ ਫਿਰ? ਨਹੀਂ ਨਹੀਂ, ਇਸ ਭਾਉ ਦੇ ਇੱਥੇ ਟ੍ਰਾਂਸਫਾਰਮਰ ਵੀ ਡੁੱਬ ਗਿਆ। ਹਾਂ, ਮਤਲਬ ਸਾਰੇ ਡੁੱਬੇ ਪਏ ਹੁਣ ਤਾਂ ਨਾ। ਸੋਨੀ ਤੱਕ ਮਾਰਦਾ ਜੀ, ਪਿਛਲੀ ਵਾਰੀ ਜਦੋਂ 88 ਜਾਂ ਹੁਣ ਖਾਈ ਜਾਂਦੀਆਂ ਨਹਿਰਾਂ ਤੋੜ ਕੇ ਖਾਈ। ਅਲਰਟ ਕੀਤਾ ਸੀ ਇਹਨਾਂ ਨੇ, ਦੱਸਿਆ ਸੀ ਕੋਈ ਲੈਸੀ ਵੱਲੋਂ ਕੋਈ ਹਦਾਇਤ ਕੋਈ ਗੁਰਦੁਆਰਿਆਂ ਚ ਹੋ ਕੇ? ਬਾਰਿਸ਼ ਪਹਿਲਾਂ ਪਾਣੀ ਨੇ ਮੀਂਹ ਨੇ ਡੋਬਤੇ ਸਾਰੇ। ਤੁਹਾਡੀ ਵੀਰੇ ਕਿਹੜੇ ਮਹਿਕਮੇ ਨੂੰ ਡਿਊਟੀ ਲੱਗੀ ਆ? ਵੀਡੀਓ ਦਫ਼ਤਰ ਵੱਲੋਂ। ਕੀ ਹਦਾਇਤਾਂ ਉਹਨਾਂ ਨੇ? ਹਦਾਇਤਾਂ ਦਿੱਤੀਆਂ ਕਦੋਂ ਤੱਕ ਪਿੱਛੇ ਗਾਂ ਅਲਰਟ ਕਰਨਾ ਜਾਂ ਕੁਛ ਏਦਾਂ ਦੀਆਂ ਹਦਾਇਤਾਂ ਹੈ ਤੁਹਾਡੇ ਕੋਲ? ਅਲਰਟ ਹਜੇ ਹਦਾਇਤਾਂ ਸਾਨੂੰ ਆ ਰਹੀਆਂ ਕਿ ਕਿਵੇਂ ਕਿਵੇਂ ਚੱਲ ਰਿਹਾ ਕੰਮ। ਸਾਡੇ ਵੱਲੋਂ ਕੰਮ ਜਾਰੀ ਹੈ, ਟੇਬਲ ਲੱਗੀ, ਇਰੀਗੇਸ਼ਨ ਵੱਲੋਂ ਵੀ ਲੱਗੀ ਹੋਈ ਹੈ। ਕਿੰਨੇ ਚਿਰ ਬਾਅਦ ਰਿਪੋਰਟ ਮੰਗ ਰਹੇ ਤੁਹਾਡੇ ਤੋਂ? ਰਿਪੋਰਟ ਨਾਲ ਦੀ ਨਾਲ ਜਾ ਰਹੀ ਹੈ ਜੀ। ਜਿਵੇਂ ਕਿਹਾ ਜਾ ਰਿਹਾ ਵੀ ਕੱਲ ਨੂੰ ਹੋਰ ਪਾਣੀ ਪਿੱਛੇ ਤੋਂ ਛੱਡਣਾ ਗਾ, ਇੱਕ ਨੋਟੀਫਿਕੇਸ਼ਨ ਦਾ ਵੀ ਜ਼ਿਕਰ ਹੋ ਰਿਹਾ ਹੈਗਾ, ਉਹਦੇ ਬਾਰੇ ਵੀ ਤੁਹਾਨੂੰ ਕੁਝ ਦੱਸਿਆ ਗਾ ਵੀ ਪਿੰਡ ਵਾਲਿਆਂ ਨੂੰ ਕਹਿ ਕੇ ਰੱਖੋ ਜਾਂ ਜਿਵੇਂ ਗੁਰੂ ਘਰਾਂ ਦੇ ਵਿੱਚ ਹੋਕੇ ਦਿੱਤੇ ਗਏ ਆ? ਉਹ ਜਿਵੇਂ ਹਦਾਇਤਾਂ ਏਡੀ ਸਾਹਿਬ ਸਾਨੂੰ ਆਣਗੇ, ਅਸੀਂ ਨਾਲ ਦੇ ਨਾਲ ਸਰਪੰਚਾਂ ਨੂੰ ਸੁਣਿਆ ਲਾਈ ਜਾਂਦੇ ਹਾਂ। ਮਤਲਬ ਉਹਦੇ ਨਾਲ ਉਹਦੇ ਰਿਲੇਟਡ ਹਜੇ ਤੱਕ ਤੁਹਾਡੇ ਕੋਲ ਕੋਈ ਆ ਰਿਹਾ ਜੀ? ਮੇਰੇ ਉਸ ਵਾਰ ਮੇਰੇ ਨਾਲ ਪਹੁੰਚ ਵੀਡੀਓ ਸਾਹਿਬ ਨੂੰ ਪਹੁੰਚ ਗਿਆ ਹੋਵੇ, ਉਹ ਜਿਵੇਂ ਜਿਵੇਂ ਆ ਰਹੀ ਉਹ ਕਰੀ ਜਾਂਦੇ ਹੋਵੇ ਜੀ।